ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਪਟਿਆਲਾ ਸ਼ਾਹੀ ਪੱਗ ਬੰਨ੍ਹ ਕੇ ਦਿਖਾਵਾਂਗੇ। ਸਭ ਤੋਂ ਪਹਿਲਾਂ ਆਪਾਂ ਪੱਗ ਨੂੰ ਮੱਥਾ ਟੇਕਾਂਗੇ ਅਤੇ ਫਿਰ ਪਹਿਲਾ ਲੜ ਲਗਾਵਾਂਗੇ। ਪੱਗ ਦਾ ਪਹਿਲਾ ਲੜ ਪਿੱਛੋਂ ਸੈਂਟਰ ਦੇ ਵਿੱਚ ਅਤੇ ਸਿਰ ਦੀ ਰਾਈਟ ਸਾਈਡ 'ਤੇ ਰੱਖਦੇ ਹੋਏ ਅਤੇ ਫਰੰਟ ਤੋਂ ਡਬਲ ਕਰਕੇ ਪੂਰੀ ਸਫਾਈ ਨਾਲ ਲਗਾਵਾਂਗੇ। ਜਸਟ ਸਿੰਪਲੀ ਆਪਾਂ ਹੁਣ ਪਿੰਚ ਲਗਾਵਾਂਗੇ ਅਤੇ ਲੜ ਨੂੰ ਸਾਫ਼ ਕਰਕੇ ਲਗਾਵਾਂਗੇ। ਪੱਗ ਬੰਨ੍ਹਦੇ ਹੋਏ ਘੁੰਮਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਨਾਲ ਆਪਣੀ ਪੱਗ ਦੀ ਪੂਣੀ ਖਰਾਬ ਨਹੀਂ ਹੁੰਦੀ। ਹੁਣ ਆਪਾਂ ਦੂਜਾ ਲੜ ਸਿਰ ਦੀ ਸਾਈਡ 'ਤੇ ਰੱਖਦੇ ਹੋਏ ਲਗਾਵਾਂਗੇ। ਲੜ ਪ੍ਰੋਪਰਲੀ ਖੋਲ੍ਹ ਲੈਣਾ ਹੈ ਅਤੇ ਫਿਰ ਸੱਜੀ ਅੱਖ ਦੇ ਉੱਤੇ ਡਬਲ ਪਿੰਚ ਕਰਦੇ ਹੋਏ ਲਗਾਵਾਂਗੇ। ਫਸਟ ਪਿੰਚ ਸਫਾਈ ਕਰਕੇ ਹੁਣ ਸੈਕਿੰਡ ਪਿੰਚ ਕਰਾਂਗੇ। ਸਿੰਪਲੀ ਸਫਾਈ ਕਰਕੇ ਲਗਾ ਲੈਣਾ ਲੜ। ਪਿੱਛੇ ਵੀ ਪਿੰਚ ਲਗਾਵਾਂਗੇ। ਤੀਜਾ ਲੜ ਵੀ ਸੇਮ ਸਿਰ ਦੀ ਸਾਈਡ 'ਤੇ 2 ਉਂਗਲਾਂ ਦਾ ਗੈਪ ਛੱਡਦੇ ਹੋਏ ਲਗਾਵਾਂਗੇ। ਲੜ ਨੂੰ ਪ੍ਰੋਪਰ ਖੋਲ੍ਹ ਲਾਂਗੇ ਅਤੇ ਫਿਰ ਡਬਲ ਪਿੰਚ ਕਰਾਂਗੇ। ਤੀਜਾ ਲੜ ਨੱਕ ਅਤੇ ਅੱਖ ਦੇ ਵਿਚਾਲੇ ਡਬਲ ਪਿੰਚ ਕਰਕੇ ਲਗਾਈਦਾ ਹੈ। ਪ੍ਰੋਪਰ ਸੀ ਬਣਾ ਕੇ ਪਿੰਚ ਕਰ ਦਈਦਾ ਹੈ। ਲੜਾਂ ਦੀ ਪ੍ਰੋਪਰ ਸਫਾਈ ਕਰਕੇ ਫਿਰ ਆਪਾਂ ਚੌਥਾ ਲੜ ਲਗਾਵਾਂਗੇ। ਚੌਥਾ ਲੜ ਵੀ ਸੇਮ ਸਿਰ ਦੀ ਸਾਈਡ 'ਤੇ 2 ਉਂਗਲਾਂ ਦਾ ਗੈਪ ਛੱਡਦੇ ਹੋਏ ਲਗਾਵਾਂਗੇ। ਚੌਥਾ ਲੜ ਬਿਲਕੁਲ ਨੋਜ਼ ਦੇ ਸੈਂਟਰ 'ਤੇ ਲਗਾਈਦਾ ਹੈ ਅਤੇ ਚੌਥੇ ਲੜ ਤੋਂ ਬਾਅਦ ਜਿੰਨੇ ਵੀ ਲੜ ਹੁੰਦੇ ਨੇ ਉਹ ਸਾਰੇ ਨੋਜ਼ ਦੇ ਸੈਂਟਰ 'ਤੇ ਹੀ ਲੱਗਦੇ ਨੇ। ਇਹ ਲੜ ਆਪਾਂ ਪ੍ਰੋਪਰ ਲਗਾਵਾਂਗੇ, ਕਿਉਂਕਿ ਚੌਥੇ ਲੜ ਤੋਂ ਹੀ ਸਾਰੀ ਪੱਗ ਦੀ ਸ਼ੇਪ ਬਣਨੀ ਸ਼ੁਰੂ ਹੁੰਦੀ ਹੈ। ਐਨ ਪ੍ਰੋਪਰ ਸਫਾਈ ਕਰਾਂਗੇ। ਬਾਜ਼ ਨਾਲ ਸੈੱਟ ਕਰ ਲਾਂਗੇ ਥੋੜ੍ਹਾ ਜਿਹਾ। ਪੰਜਵਾਂ ਲੜ ਵੀ ਸਿੰਪਲੀ ਆਪਾਂ ਡਬਲ ਪਿੰਚ ਕਰਕੇ ਨੋਜ਼ ਦੇ ਸੈਂਟਰ 'ਤੇ ਲਗਾ ਦਾਂਗੇ। ਲੜ ਨੂੰ ਪ੍ਰੋਪਰ ਖੋਲ੍ਹ ਲੈਣਾ ਅਤੇ ਫਿਰ ਪਿੰਚ ਲਗਾਵਾਂਗੇ। ਲਾਸਟ ਲੜ ਲਗਾਉਣ ਤੋਂ ਪਹਿਲਾਂ ਆਪਾਂ ਸਾਰੇ ਲੜਾਂ ਦੀ ਸਫਾਈ ਕਰਾਂਗੇ ਪ੍ਰੋਪਰਲੀ, ਉੱਪਰੋਂ ਵੀ, ਅਤੇ ਸਾਰੇ ਲੜ 3D ਕਰਾਂਗੇ ਅਤੇ ਟੋਆ ਬਣਾਵਾਂਗੇ ਪ੍ਰੋਪਰ। ਜੇ ਤੁਹਾਨੂੰ ਪੱਗ ਬੈਠੀ ਲੱਗ ਰਹੀ ਹੈ ਤਾਂ ਫਿਰ ਵਿੱਚ ਇੱਦਾਂ ਹੱਥ ਪਾ ਕੇ ਖਰਬੂਜਾ ਲੁੱਕ ਐਡ ਕਰਾਂਗੇ। ਹਰ ਲੜ ਨੂੰ ਇੱਕ ਇੱਕ ਕਰਕੇ ਆਪਾਂ ਹੌਲੀ ਹੌਲੀ 3D ਕਰਾਂਗੇ, ਉੱਪਰੋਂ ਵੀ ਕਰਾਂਗੇ 3D ਪ੍ਰੋਪਰਲੀ। ਇੱਦਾਂ ਪਿੰਚ ਕਰਦੇ ਹੋਏ ਪੂਰੇ ਐਂਡ ਤੱਕ ਲੜ ਨੂੰ ਲੈ ਕੇ ਜਾਣਾ ਹੈ ਅਤੇ ਲੜ 3D ਹੋ ਜਾਏਗਾ। ਇਕੱਲਾ ਇਕੱਲਾ ਲੜ 3D ਕਰਾਂਗੇ। ਪਹਿਲਾ ਲੜ ਸੈਂਟਰ 'ਚ ਕਰਾਂਗੇ ਅਤੇ ਫਿਰ ਆਪਾਂ 3D ਕਰਾਂਗੇ ਸੈਕਿੰਡ ਲੜ। ਹੁਣ ਪ੍ਰੋਪਰ ਟੋਆ ਬਣਾ ਲੈਣਾ ਇੱਦਾਂ ਸੀ ਪਿੰਚ ਕਰਕੇ। ਆਹ ਲੜ ਦੀ ਪ੍ਰੋਪਰਲੀ ਸਫਾਈ ਕਰ ਲੈਣੀ ਹੈ। ਲਾਸਟ ਲੜ ਨੂੰ ਲਗਾਉਣ ਤੋਂ ਪਹਿਲਾਂ ਪ੍ਰੋਪਰਲੀ ਖੋਲ੍ਹ ਲਾਂਗੇ। ਉਤਲਾ ਪੱਲਾ ਉੱਤੇ ਕਰ ਦੇਣਾ ਹੈ ਅਤੇ ਹੇਠਲਾ ਪੱਲਾ ਥੱਲੇ। ਪ੍ਰੋਪਰ ਸਫਾਈ ਕਰਦੇ ਹੋਏ ਇਹ ਲੜ ਆਪਾਂ ਲਗਾ ਦੇਣਾ ਹੈ।
ਐਕਚੁਅਲੀ ਇਸ ਵੀਡੀਓ ਦੇ ਵਿੱਚ ਮੇਰਾ ਲੜ ਛੋਟਾ ਰਹਿ ਗਿਆ ਸੀ, ਇਸ ਲਈ ਸਿੰਪਲੀ ਪਲੇਨ ਲੜ ਲਗਾ ਕੇ ਦਿਖਾਵਾਂਗਾ ਤੁਹਾਨੂੰ। ਉੱਤੇ ਥੋੜ੍ਹਾ ਬਾਜ ਫਿਰ ਕੇ ਸਫਾਈ ਕਰ ਲਾਂਗੇ ਪ੍ਰੋਪਰਲੀ। ਐਂਡ ਇਟ ਇਜ਼ ਸਿੰਪਲੀ ਡਨ। ਬਸ ਉਹਨੂੰ ਵਿੱਚ ਆਪਾਂ ਪਿੰਨ ਲਗਾ ਦੇਣੇ ਆ ਲੜ ਦੇ। ਹੁਣ ਬਸ ਸਿੰਪਲੀ ਇੱਕ ਵਾਰੀ ਆਪਾਂ ਬਾਜ ਫੇਰ ਲੈਣਾ ਹੈ ਸਾਰੇ ਲੜਾਂ ਵਿੱਚ, ਜਿਹੜਾ ਕਿ ਪ੍ਰੋਪਰ ਸਫਾਈ ਹੋ ਜੇ ਲੜਾਂ ਦੀ। ਹੁਣ ਆਪਾਂ ਸਿਰ ਢਕਾਂਗੇ। ਪੱਗ ਦੇ ਦੋਨੇ ਪੱਲੇ ਰਾਈਟ ਸਾਈਡ ਕਰ ਲੈਣੇ ਹਨ ਤੇ ਫਿਰ ਸਿਰ ਢੱਕ ਲੈਣਾ ਹੈ। ਸਿੰਪਲੀ ਲੜ ਨੂੰ ਚੱਕ ਕੇ ਲੜ ਵਿੱਚ ਪਾ ਦੇਣਾ ਹੈ, ਦੋਨੇ ਸਾਈਡਸ ਚੱਕ ਕੇ ਬਸ ਸਿਰ ਢੱਕ ਲੈਣਾ ਹੈ ਪ੍ਰੋਪਰਲੀ, ਫਿਰ ਬਾਜ ਨਾਲ ਸੈੱਟ ਕਰ ਲੈਣਾ ਹੈ। ਸਿੰਪਲੀ ਇੱਕ ਵਾਰੀ ਆਪਾਂ ਪ੍ਰੋਪਰਲੀ ਸਫਾਈ ਕਰ ਲਾਂਗੇ ਉੱਤੋਂ ਵੀ ਲੜਾਂ ਦੀ। ਤੇ ਹੁਣ ਲਾਸਟ ਪੱਲਾ ਲਗਾਵਾਂਗੇ, ਜਿਹਨੂੰ ਆਪਾਂ ਲੁੱਪੀ ਲੜ ਕਹਿੰਦੇ ਹਾਂ। ਪ੍ਰੋਪਰਲੀ ਇੱਥੇ ਵੀ ਪੂਣੀ ਕਰਕੇ ਲੜ ਨੂੰ ਫਿੱਟ ਕਰਕੇ ਲਗਾ ਦਾਂਗੇ ਬੈਕ ਸਾਈਡ। ਦੋਨੇ ਪਾਸਿਓਂ ਪੱਲੇ ਖਿੱਚ ਲੈਣੇ ਹਨ ਐਂਡ ਲਾਸਟ ਲੜ ਲਗਾ ਦੇਣਾ ਹੈ ਤੇ ਆਪਣੀ ਦਸਤਾਰ ਸੱਜ ਕੇ ਰੈਡੀ ਹੋ ਚੁੱਕੀ ਹੈ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਫਿਰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।